ਸਤਿ ਸ਼੍ਰੀ ਅਕਾਲ ਜੀ, ਸਭ ਨੂੰ ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ ਦੇ ਨਾਲ। ਔਰ ਆਪਾਂ ਅੱਜ ਬਣਾਉਣੀ ਹੈ ਕੋਈ ਸਪੈਸ਼ਲ ਚੀਜ਼। और इधर अपना तड़का लग गया है, साग भी रेडी है। आपा खावांगे साग। रहा नहीं जाता, तड़प ही ऐसी है ना। लो जी, हुण आपां मिलांगे रोटी खाण तो बाद। A few moments later. आपां घरेड़ांगे गाजरा और आपां बनावांगे बाद च गाजर पाक। अभी मजा आएगा ना भिड़ो। तू भी खाऊंगा? नहीं। ਇਹ ਹੋ ਰਹੀਆਂ ਨੇ ਗਾਜਰਾਂ ਘਰੇੜ ਤੇ ਅੱਜ ਆਪਾਂ ਬਣਾਵਾਂਗੇ ਗਾਜਰ ਪਾਕ। ਚੱਲ ਫੋਟੋ ਮੇਰੀ। Acha. 2 hours later. ਗਾਜਰਾਂ ਵਗੈਰਾ ਵੀ ਆਪਾਂ ਨੇ ਦਿੱਤੀਆਂ ਨੇ ਘਰੇੜ। ਲਓ ਜੀ, ਲੱਕੜੀਆਂ ਔਰ ਗੋਹੇ ਇਜ਼ ਰੈਡੀ। A few moments later. ਲਓ ਜੀ, ਪ੍ਰੋਸੈਸਿੰਗ ਸਟਾਰਟ ਹੋ ਗਈ ਹੈ। ਹੁਣ ਆਪਾਂ ਨੇ ਵੇਟ ਕਰਨੀ ਹੈ ਖੋਏ ਦੀ। 3 ਘੰਟੇ ਬਣ ਜਾਣਾ। ਕਿੰਨਾ ਟਾਈਮ ਹੋ ਗਿਆ? 3 ਘੰਟੇ ਵਿੱਚ ਬਣ ਜਾਣਾ। ਇਹ 8:24 ਹੋ ਗਏ। ਆਹ ਬੰਦੇ ਨੇ ਬਣਾਉਣਾ, ਆਹ ਬੰਦਾ। अच्छा। ਸਿੰਘਾਂ ਦੀ ਲੜਾਈ ਵਿੱਚ ਰੋਪੜ ਦੇ ਕੋਲ ਮਾਰਿਆ ਗਿਆ ਸੀ ਤੇ ਉਸ ਦੇ ਦੂਜੇ ਭਰਾ ਨਿਹਾਲ ਖਾਨ ਨੂੰ ਸਿੰਘਾਂ ਦੇ ਗੁਰੂ ਨੇ ਆਪਣੇ ਹੱਥੀਂ ਹੁਣ ਆਪਾਂ ਪਾਵਾਂਗੇ ਗਾਜਰਾਂ। ਇਹ ਸੂਰਮਾ ਅੱਧੀ ਰਾਤ ਨੂੰ ਮਿੱਟੀ ਪੁੱਟਦਾ ਹੈ। ਬਹੁਤ ਲੰਬੇ ਅਰਸੇ ਤੋਂ ਬਾਅਦ ਗਾਜਰ ਪਾਕ ਹੋ ਗਿਆ ਰੈਡੀ। ਲਓ ਜੀ, ਗਾਜਰ ਪਾਕ ਆਪਣਾ ਤਿਆਰ। ਲਓ ਜੀ, ਇੱਥੇ ਕਰਦੇ ਆਪਾਂ ਬਲੌਗ ਦਾ ਐਂਡ। ਬਾਏ। और वो जो लाल वाला बटन है उसमें भूकंप लेके आओ या फिर भूचाल, मुझे नहीं पता, बस क्लिक हो जाना चाहिए।